ਸਾਡੇ ਨਾਲ ਇਸ ਵੇਲੇ ਬਰੈਂਪਟਨ ਈਸਟ ਤੋਂ ਮੈਂਬਰ ਪਾਰਲੀਮੈਂਟ ਮਨਿੰਦਰ ਸਿੱਧੂ ਜੁੜੇ ਹੋਏ ਨੇ ਔਰ ਇਹ ਵੀ ਦੱਸ ਦੇ ਕਿ ਮਨਿੰਦਰ ਹੋਰੀ ਮਿਨਿਸਟਰ ਆਫ ਫਾਰਨ ਅਫੇਅਰਸ ਦੇ ਪਾਰਲੀਮੈਂਟਰੀ ਸੈਕਟਰੀ ਵੀ ਨੇ, ਹੋਰ ਵੀ ਬੜੀਆਂ ਸਾਰੀਆਂ ਸਟੈਂਡਿੰਗ ਕਮੇਟੀਜ਼ ਦੇ ਵਿੱਚ ਇਹ ਮੈਂਬਰ ਨੇ। ਪਰ ਅੱਜ ਜਿਹੜੀ ਮੁੱਖ ਗੱਲ ਅਸੀਂ ਕਰਨ ਜਾ ਰਹੇ ਹਾਂ ਉਹ ਹੈ ਜਿਹੜਾ ਇਹਨਾਂ ਦਾ ਰੀਸੈਂਟ ਮੈਕਸੀਕੋ ਦਾ ਟ੍ਰਿਪ ਸੀ, ਜਿੱਥੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਖੁਦ ਗਏ ਹੋਏ ਸੀ। ਉਹਨਾਂ ਦੇ ਨਾਲ ਜਿੱਥੇ ਉਹਨਾਂ ਦੇ ਹੋਸਟ ਮੇਜ਼ਬਾਨ ਮੈਕਸੀਕੋ ਦੇ ਪ੍ਰੈਜ਼ੀਡੈਂਟ ਸੀ, ਅਮਰੀਕਨ ਪ੍ਰੈਜ਼ੀਡੈਂਟ ਜੋ ਬਾਈਡਨ ਵੀ ਉੱਥੇ ਸੀ। ਬਹੁਤ ਸਾਰੀਆਂ ਇੰਪੋਰਟੈਂਟ ਡਿਸਕਸ਼ਨਸ ਹੋਈਆਂ ਉੱਥੇ, ਤੇ ਇੱਕ ਤੇ ਅਸੀਂ ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਆਉਣ ਵਾਲਾ ਜਿਹੜਾ 2023 ਹੈ, ਇਸ ਚੈਲੰਜਿੰਗ ਈਅਰ ਫॉर ਕੈਨੇਡੀਅਨਸ, ਉਹਦੇ 'ਚ ਸਰਕਾਰ ਦੇ ਵੱਖ-ਵੱਖ ਇਸ਼ੂਜ਼ ਦੇ ਉੱਤੇ ਕੀ ਸਟੈਂਡਸ ਨੇ, ਪਾਲਿਸੀਜ਼ ਨੇ, ਉਹ ਗੱਲ ਕਰਾਂਗੇ। ਪਰ ਲੈਟਸ ਬਿਗਿਨ ਵਿਦ ਮੈਕਸੀਕੋ ਟ੍ਰਿਪ। ਮਨਿੰਦਰ, ਸਵਾਗਤ ਕਰਦੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਜਿੰਦਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ ਜੀ। ਅਫਕੋਰਸ ਆਪਾਂ ਨਵੇਂ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਨ ਜਾ ਰਹੇ ਹਾਂ, ਤੇ ਇਸ ਤੋਂ ਪਹਿਲਾਂ ਕਿ ਤੁਹਾਡੀ ਰਾਈਡਿੰਗ ਦੀ ਗੱਲ ਕਰੀਏ, ਬਰੈਂਪਟਨ ਦੀ ਗੱਲ ਕਰੀਏ, ਇਹ ਬੜਾ ਹੀ ਇੰਪੋਰਟੈਂਟ ਤੁਹਾਡਾ ਟ੍ਰਿਪ ਸੀ। ਮੈਨੂੰ ਪਤਾ ਹੈ ਕਿ ਮਿਨਿਸਟਰ ਮੈਲਨੀ ਜੋਲੀ ਵੀ ਨਾਲ ਸੀ ਉੱਥੇ, ਮੈਰੀ ਇੰਗ ਸੀਗੇ, ਮੈਂਡੀਚੀਨੋ ਸੀਗੇ, ਪਰ ਖੁਦ ਪ੍ਰਾਈਮ ਮਿਨਿਸਟਰ ਨੇ ਲੀਡ ਕੀਤਾ ਡੈਲੀਗੇਸ਼ਨ ਨੂੰ। ਸੋ ਤੁਹਾਨੂੰ ਥੋੜਾ ਜਿਹਾ ਇਹਦਾ ਵੇਰਵਾ ਦਿਓ। Yes, first of all, thank you so much. It's a very important question, ਜੀ। ਜਿਹੜੇ ਮੇਰੀ ਪੋਜੀਸ਼ਨ ਦੇ ਵਿੱਚ ਹੈਗੇ, ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਮੈਨੂੰ ਅਪਾਇੰਟ ਕੀਤਾ ਗਿਆ ਪਾਰਲੀਮੈਂਟਰੀ ਸੈਕਟਰੀ ਫॉर ਫੋਰਨ ਅਫੇਅਰਸ, ਤੇ ਜਿਹੜੀ ਮੇਰੀ ਰਿਸਪੌਂਸਿਬਿਲਿਟੀ ਹੈਗੀ ਫੋਰਨ ਅਫੇਅਰਸ ਦੇ ਵਿੱਚ is the lead for prime minister in the region। ਜਿਹੜੀ ਰੀਜਨ ਹੈਗੀ ਆ ਸਾਊਥ ਐਂਡ ਸੈਂਟਰਲ ਅਮਰੀਕਾ, ਕੈਰੀਬੀਅਨ, ਤੇ ਉਹਦੇ ਵਿੱਚ ਮੈਕਸੀਕੋ ਵੀ ਆ ਰਹੀ ਆ। So with that in mind, I was able to participate, and ਅਸੀਂ ਪ੍ਰਾਈਮ ਮਿਨਿਸਟਰ ਟਰੂਡੋ ਦੇ ਨਾਲ ਮੈਕਸੀਕੋ ਗਏ ਸੀਗੇ। The trip was the North American Leader Summit। ਜਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਗਏ ਸੀਗੇ, ਮੈਕਸੀਕੋ ਦੇ ਪ੍ਰੈਜ਼ੀਡੈਂਟ ਓਬਰਾਡੋਰ ਉੱਥੇ ਪਹੁੰਚੇ ਸੀਗੇ। ਸੋ ਪ੍ਰਾਈਮ ਮਿਨਿਸਟਰ ਟਰੂਡੋ ਨੇ ਦੋਨਾਂ ਲੀਡਰਾਂ ਨਾਲ ਬਹਿ ਕੇ ਡਿਸਕਸ ਕੀਤੀ ਹੈ ਬਹੁਤ ਇੰਪੋਰਟੈਂਟ ਗੱਲਾਂ, ਬਿਕਾਜ਼ ਵੀ ਨੋ ਜਿਹੜੇ USA ਤੇ ਮੈਕਸੀਕੋ ਹੈਗੇ, they are close friends of Canada, and so while we were in Mexico, I was able to talk about Brampton। ਮੈਂ ਬਰੈਂਪਟਨ ਦੀ ਵੀ ਗੱਲ ਕੀਤੀ ਸੀ ਮੈਕਸੀਕੋ, ਜੋ ਅਸੀਂ ਲੀਡਰਸ ਨਾਲ ਬੈਠੇ ਸੀਗੇ to discuss ਜਿਹੜੀ ਟਰਾਂਸਪੋਰਟੇਸ਼ਨ ਇੰਡਸਟਰੀ ਹੈਗੀ ਆ ਆਪਣੇ ਪੀਓ ਆਪਣੇ ਬਰੈਂਪਟਨ ਦੇ ਵਿੱਚ, ਤੇ ਕਿੰਨਾ ਇੰਪੋਰਟੈਂਟ ਸਾਡਾ ਟ੍ਰੇਡ ਰਿਲੇਸ਼ਨਸ਼ਿਪ ਹੈਗਾ ਆ ਮੈਕਸੀਕੋ ਤੇ USA ਦੇ ਨਾਲ, ਬਿਕਾਜ਼ ਵੀ ਨੋ ਬਹੁਤ ਸਾਰੀਆਂ ਜੌਬਸ ਤੇ ਓਪਰਚੁਨਿਟੀਜ਼ ਟ੍ਰੇਡ ਤੇ ਡਿਪੈਂਡ ਕਰਦੀਆਂ। ਸੋ ਹਰੇਕ ਮਿੰਟ ਤਕਰੀਬਨ $3 million of trade gets traded between Mexico, USA and Canada। So between Canada and USA alone, it's $2.5 billion per day, G। So it's very, very significant trade relationship। So ਇਹਦੇ ਨਾਲ ਮੈਂ ਗੱਲ ਕੀਤੀ ਸੀ ਬਰੈਂਪਟਨ ਨੂੰ, because ਤੁਹਾਡੇ viewers ਸੋਚੂਗੀ ਵੀ ਸਾਡਾ ਟ੍ਰੇਡ ਦੇ ਲੈਣ ਦੇਣ ਕੀ ਹੈਗਾ ਆ, what do we benefit from the trade relationship। So ਜਦੋਂ ਅਸੀਂ ਕੁਜ਼ਮਾ ਦਾ ਟ੍ਰੇਡ ਐਗਰੀਮੈਂਟ ਸਾਈਨ ਕੀਤਾ ਸੀਗਾ under our government a couple years ago, ਇਹਦੇ ਨਾਲ ਟ੍ਰੇਡ ਕਾਫੀ ਵੱਧ ਰਹੀ ਹੈ ਹੁਣ ਹੌਲੀ ਹੌਲੀ। So ਇਹਦਾ ਕਾਰਨ ਕੀ ਹੈਗਾ is because we developed those relationships, grew those relationships, and with that ਇਹਦੇ ਨਾਲ ਹੋਰ ਸ਼ਿਪਮੈਂਟਸ ਹੈਗੀਆਂ ਆਪਣੇ ਟਰਾਂਸਪੋਰਟੇਸ਼ਨ ਕੰਪਨੀ ਲਈ, ਇਹਦੇ ਨਾਲ ਕੰਟੇਨਰ ਲੋਡ ਵੀ ਹੋਰ ਆਪਣੇ ਰੇਲਵੇਜ਼ ਆਪਣੇ ਪੋਰਟਸ ਤੇ ਪਹੁੰਚਿਆ। ਇਹਦੇ ਨਾਲ ਅਪਰਚੁਨਿਟੀਜ਼ ਮਿਲਦੀਆਂ ਸਾਡੇ ਕੈਨੇਡੀਅਨ ਇੰਡਸਟਰੀ ਨੂੰ ਤੇ ਮੈਨੂਫੈਕਚਰਰਸ ਨੂੰ to sell to the US market, to sell to Mexico, because ਇਹਦੇ ਨਾਲ we get access to ਤਕਰੀਬਨ 500 million consumers that buy Canadian products। So ਬਹੁਤ ਸਾਰੀ jobs ਇਸ trade ਤੇ depend ਕਰ ਰਹੀਆਂ, and I'm just very happy to be part of the trip with Prime Minister Trudeau। ਜੀ ਮੈਨੂੰ ਤੁਸੀਂ ਜਿਸ ਤਰ੍ਹਾਂ ਆਪ ਹੀ ਦੱਸਿਆ ਹੈ, ਆਪਣੀ ਜਿਹੜੀ ਆਟੋਮੋਬਾਈਲ ਇੰਡਸਟਰੀ ਹੈ, ਅਮਰੀਕਾ ਨੂੰ ਕੈਨੇਡਾ ਔਰ ਮੈਕਸੀਕੋ ਦੋ ਐਸੇ ਪਾਰਟਨਰ ਮਿਲੇ ਹੋਏ ਆ ਜਿੱਥੇ ਸਸਤੇ ਰੇਟ ਦੇ ਉੱਤੇ ਉਹਨਾਂ ਦਾ ਸਮਾਨ ਵੀ ਬਣਦਾ ਹੈ ਔਰ ਲੇਬਰ ਵੀ ਆਪਣੇ ਇੱਥੇ ਸਸਤੀ ਹੈ। ਇਸ ਕਰਕੇ ਸ਼ਾਇਦ ਇਹ ਵੀ ਕਾਰਨ ਹੈ ਕਿ ਮੈਕਸੀਕੋ ਤੇ ਕੈਨੇਡਾ ਦੇ ਵਿੱਚ ਦੋਨਾਂ 'ਚ ਆਪਣੀਆਂ ਵੱਡੀਆਂ ਜਿਹੜੀਆਂ ਆਟੋ ਮੈਨੂਫੈਕਚਰਿੰਗ ਕੰਪਨੀਜ਼ ਨੇ ਉਹ ਇਸ ਵੇਲੇ ਐਸਟੈਬਲਿਸ਼ਡ ਨੇ। ਸੋ ਫ੍ਰੀ ਟ੍ਰੇਡ ਹੈ ਸਾਡਾ ਤਿੰਨਾਂ ਮੁਲਕਾਂ ਦਾ ਆਪਸ ਦੇ ਵਿੱਚ, ਠੀਕ ਹੈ, ਕਿਤੇ ਨਾ ਕਿਤੇ ਇਸ਼ੂਜ਼ ਵੀ ਕ੍ਰੀਏਟ ਹੁੰਦੇ ਰਹਿੰਦੇ ਆ। ਨੈਚੁਰਲੀ ਹਰ ਕੰਟਰੀ ਚਾਹੁੰਦੀ ਹੈ ਕਿ ਉਹਨਾਂ ਦੇ ਆਪਣੇ ਇੰਟਰਸਟ ਨੂੰ ਖਿਆਲ 'ਚ ਰੱਖਿਆ ਜਾਵੇ। ਮੈਨੂੰ ਯਾਦ ਆ ਕ੍ਰਿਸਟੀਆ ਫਰੀਡਲੈਂਡ ਨੇ ਬੜੀ ਉਦੋਂ ਮਿਹਨਤ ਕੀਤੀ ਸੀ ਇਸ ਕਿ ਇੱਕ ਬਰਾਬਰ ਦਾ ਮੈਦਾਨ ਮਿਲੇ ਸਭ ਨੂੰ ਪਲੇ ਕਰਨ ਵਾਸਤੇ। ਉਸ ਵੇਲੇ ਡੋਨਲਡ ਟਰੰਪ ਪ੍ਰੈਜ਼ੀਡੈਂਟ ਸੀਗੇ, ਬੜਾ ਟਫ ਟਾਈਮ ਸੀ। ਪਰ ਹਾਊ ਯੂ ਸੀ ਨਾਓ ਇਹ ਜਿਹੜੀਆਂ ਤਿੰਨੋਂ ਕੰਟਰੀ ਦੇ ਰਿਲੇਸ਼ਨਸ਼ਿਪ ਨੂੰ ਕਿਵੇਂ ਦੇਖ ਰਹੇ ਹੋ? So ਜਿਹੜੀ you're right 100% ਜੀ, tough time ਬਹੁਤ ਆ ਰਿਹਾ ਸੀਗਾ under the previous administration। Trump ਸਾਹਿਬ they wanted to eliminate ਜਿਹੜਾ ਆਪਣਾ agreement ਸੀਗਾ,
And with that, we knew that jobs would be lost. Canada is a small country compared to USA and Mexico. Mexico's population is over 100 million. USA, as you know, is over 300 million. We are roughly around 35 to 40 million people. So trade the negotiations, both value ਮਿਲ ਰਿਹਾ ਟ੍ਰੇਡ ਦੇ ਵਿੱਚੋਂ ਸੋ ਜਿਹੜੇ ਲੀਡਰਸ ਦੇ ਡਿਸਕਸ਼ਨ ਸੀਗੇ ਪ੍ਰੈਜ਼ੀਡੈਂਟ ਬਾਈਡਨ ਨਾਲ ਆਪਣੇ ਟਰੂਡੋ ਸਾਹਿਬ ਨਾਲ ਤੇ ਪ੍ਰੈਜ਼ੀਡੈਂਟ ਓਬਰਾਡੋਰ ਨਾਲ ਇਹਨਾਂ ਨੇ ਇਹੀ ਡਿਸਕਸ ਕੀਤਾ ਸੀਗਾ ਵੀ how do we continue to grow that relationship ਅਸੀਂ ਕਿੱਦਾਂ ਇਹ ਹੋਰ ਅੱਗੇ ਲਿਆਈਏ how to create more opportunities ਆਪਣੇ ਨਿਵਾਸੀਆਂ ਵਾਸਤੇ ਆਪਣੇ ਭਾਈਚਾਰਿਆਂ ਵਾਸਤੇ so they're very important discussions and I think it was a very successful trip because their relationships ਨਾਲ trade agreements ਬਣਦੇ ਆ so I think it was a very successful trip for all of us. ਓਕੇ ਮੈਨੂੰ ਕੁਇਕਲੀ ਦੱਸੋ ਆਪਣੀ ਬਹੁਤ ਸਾਰੀ ਕਮਿਊਨਿਟੀ ਜਿਹੜੀ ਹੈ ਉਹ ਟਰਾਂਸਪੋਰਟੇਸ਼ਨ ਇੰਡਸਟਰੀ 'ਚ ਹੈ ਬਾਰਡਰਸ ਨੂੰ ਲੈ ਕੇ ਬਹੁਤ ਸਾਰੀਆਂ ਮੀਟਿੰਗ ਤੇ ਹੁੰਦੀਆਂ ਰਹਿੰਦੀਆਂ ਕੋਈ ਫਰੂਟਫੁਲ ਡਿਸਕਸ਼ਨਸ ਨਹੀਂ ਨਿਕਲਦੀਆਂ ਇਸ ਕੋਈ ਡਿਸਕਸ਼ਨ ਹੋਈ ਕਿ ਕਿਵੇਂ ਸਮੂਥ ਜਿਹੜੀ ਹੈ ਬਾਰਡਰ ਦੇ ਉੱਤੇ ਸਾਡਾ ਜਿਹੜਾ ਆਣਾ ਜਾਣਾ ਹੋਵੇ Yes, so Public Safety Minister Marco Mendicino, he's the CBSA minister, he's in charge of CBSA. So ਜਿਹੜੀ strengthening of supply chains ਹੈਗੀ ਆ ਕੋਵਿਡ ਦੇ ਵਿੱਚ ਤੁਸੀਂ ਵੀ ਨੋਟ ਕੀਤਾ ਹੋਣਾ ਪੈਂਡੈਮਿਕ ਦੇ ਵਿੱਚ ਵੀ ਕਾਫੀ ਬੋਟਲਨੈਕ ਸੀਗੀਆਂ ਡਿਲੇਜ਼ ਵੀ ਕਾਫੀ ਹੋਈਆਂ ਸੀਗੀਆਂ so those were discussions that Minister Mendicino was having in terms of making sure that things flow better at the border and I think the border is very important to our relationship with the US so that's why Minister Mendicino joined on the trip ਜੀ ਠੀਕ ਹੈ ਜੀ ਔਰ ਸਾਨੂੰ ਤੁਹਾਨੂੰ ਥੋੜਾ ਜਿਹਾ ਬਰੀਫ ਦੱਸੋ 2023 is going to be very very challenging ਅੱਜ ਮੈਂ ਹੁਣੇ ਰੇਡੀਓ ਤੇ ਰਿਪੋਰਟ ਪੜ੍ਹ ਰਿਹਾ ਸੀ ਕਿ 83% ਕੈਨੇਡੀਅਨ ਮੰਨਣ ਲੱਗ ਪਏ ਆ ਕਿ ਅਸੀਂ ਰਿਸੈਸ਼ਨ 'ਚ ਜਾ ਚੁੱਕੇ ਹਾਂ ਇੰਟਰਸਟ ਰੇਟ ਵਧਣ ਨਾਲ ਹਾਊਸਿੰਗ ਅਫੋਰਡੇਬਿਲਿਟੀ ਬਿਲਕੁਲ ਲੋਕਾਂ ਲਈ ਔਖੀ ਹੋ ਰਹੀ ਹੈ ਇਨਫਲੇਸ਼ਨ ਕਾਬੂ ਨਹੀਂ ਆ ਰਹੀ ਆਲਰੇਡੀ ਅਸੀਂ ਡੈਫਿਸਿਟ 'ਚ ਕਾਫੀ ਬਿਕਾਜ਼ ਆਫ ਕੋਵਿਡ ਆਫ ਕੋਰਸ ਵੀ ਅੰਡਰਸਟੈਂਡ ਕੀ ਲੱਗਦਾ ਹੈ 2023 ਦੇ ਵਿੱਚ ਸਰਕਾਰ ਦੀਆਂ ਕੀ ਪੋਲਿਸੀਜ਼ ਨੇ ਕੀ ਸ਼ੇਅਰ ਕਰਨਾ ਚਾਹੁੰਦੇ ਹੋ and look Rajinder ji I agree with you ਜਦੋਂ ਸਾਡੀ ਵੀ ਗੱਲ ਹੁੰਦੀ ਆਪਣੇ ਭਾਈਚਾਰਿਆਂ ਨਾਲ ਆਪਣੇ constituents ਨਾਲ affordability ਦੀ ਗੱਲ ਬਹੁਤ ਹੋ ਰਹੀ ਹੈ to how do we help out Canadians because interest rate ਵੀ ਵੱਧ ਰਿਹਾ inflation ਵੀ ਹੈਗੀ ਆ but we're trying to see how we can control it but ਇਹਦੇ ਨਾਲ ਜਿਹੜੀ ਅਸੀਂ bills pass ਕੀਤੇ ਹੈਗੇ ਆ ਜਿਹੜਾ GST doubling of the GST tax credit ਹੈਗਾ ਆ the dental benefit so we're trying to do what we can we're going to be doing more to continue to support Canadians but ਇਹਦੇ ਨਾਲ ਅਸੀਂ ਹੋਰ opportunities ਵੀ create ਕਰਨਾ ਚਾਹੁੰਦੇ ਆ ਆਪਣੇ Brampton ਦੇ ਵਿੱਚ ਆਪਣੇ Ontario ਦੇ ਵਿੱਚ and for Canada to strengthen ਜਿਹੜੀ economy ਹੈਗੀ ਆ ਤੁਸੀਂ economy ਦੀ ਗੱਲ ਕੀਤੀ ਹੈਗੀ ਆ and the risk of a recession but it's very important that we focus on the economy so ਇਹਦੇ ਨਾਲ ਅਸੀਂ ਕਾਫੀ industry ਇੱਥੇ Canada ਲੈ ਕੇ ਆਏ ਹੋ ਗਿਆ in the electric vehicle capacity in battery production so Brampton ਦੇ ਵਿੱਚ ਵੀ ਮੈਂ Brampton ਦੀ ਵੀ ਗੱਲ ਤੁਹਾਨੂੰ example ਦਿੰਦਾ ਹੈਗਾ Brampton ਦੇ ਵਿੱਚ ਇੱਕ ਕੰਪਨੀ ਹੈਗੀ MDA ਉਹਨਾਂ ਨੇ ਜਿਹੜਾ ਕੈਨੇਡਾ ਸਪੇਸ ਆਰਮ ਹੈਗਾ ਆ ਫॉर द ਸਪੇਸ ਸਟੇਸ਼ਨ ਉਹਨਾਂ ਨੇ ਬਣਾਇਆ ਹੈਗਾ ਮੈਨੂਫੈਕਚਰ ਕੀਤਾ ਹੈਗਾ ਸੋ ਅਸੀਂ ਉਸ ਕੰਪਨੀ ਦੇ ਵਿੱਚ ਫੈਡਰਲ ਇਨਵੈਸਟਮੈਂਟ ਕੀਤੀ ਹੈਗੀ ਆ ਸੋ ਉਹਨਾਂ ਨੇ ਐਕਸਪੈਂਡ ਆਪਣਾ ਪਲਾਂਟ ਕਰਨਾ ਬ੍ਰੈਂਪਟਨ ਦੇ ਵਿੱਚ ਤਾਂ ਇਹਦੇ ਨਾਲ ਤਕਰੀਬਨ 500 good paying jobs will be created in Brampton that's engineering product development other specialties so very good paying jobs ਜਿਹੜਾ ਆਪਣੇ ਇਨੋਵੇਸ਼ਨ ਮਿਨਿਸਟਰ ਹੈਗਾ ਮਿਨਿਸਟਰ ਫ੍ਰਾਂਸਵਾ ਫਿਲਿਪ ਸ਼ੈਂਪੇਨ ਉਹਨਾਂ ਨਾਲ ਅਸੀਂ ਰਲ ਮਿਲ ਕੇ ਕਾਫੀ ਐਡਵੋਕੇਸੀ ਕਰਕੇ ਬ੍ਰੈਂਪਟਨ ਐਮਪੀਜ਼ ਨੇ ਜਿਹੜਾ ਕ੍ਰਾਈਸਲਰ ਪਲਾਂਟ ਹੈਗਾ ਉਹਨੂੰ ਸਟੈਲੈਂਟਸ ਪਲਾਂਟ ਕਹਿੰਦੇ ਆ ਬ੍ਰੈਂਪਟਨ ਈਸਟ ਦੇ ਵਿੱਚ 에ਅਰਪੋਰਟ ਐਂਡ ਵਿਲੀਅਮਸ ਪਾਰਕਵੇ ਦੇ ਵਿੱਚ ਸੋ ਉਹਦੀ ਜਿਹੜੀ ਕੈਪੈਸਿਟੀ ਸੀਗੀ the timeline ਜਿੱਥੇ ਗੱਡੀਆਂ ਬਣਦੀਆਂ it was going to end this year ਸੋ ਅਸੀਂ ਕਾਫੀ ਐਡਵੋਕੇਸੀ ਕਰਕੇ ਫੈਡਰਲ ਸਰਕਾਰ ਵੱਲੋਂ ਇਨਵੈਸਟਮੈਂਟ ਲਿਆਂਦੀ ਗਈ ਆ ਵੀ ਉਹ ਪਲਾਂਟ ਮੂਵ ਨਾ ਹੋਵੇ ਉਹ ਜੌਬਸ ਆਪਣੇ ਕਮਿਊਨਿਟੀ ਵਿੱਚ ਹੀ ਰਹੇ so that plant provides support to ਤਕਰੀਬਨ over 1000 jobs directly and indirectly because supply chain ਕਾਫੀ ਉਹਦੇ ਆਲੇ ਦੁਆਲੇ ਹੈਗੀ ਆ and so we want to make sure that plant stayed here and so we invested federal money to that plant ਤੇ ਉਸ plant ਦੇ ਵਿੱਚ ਉਹਨਾਂ ਨੇ ਮੇਰਾ ਖਿਆਲ retooling ਸ਼ੁਰੂ ਕਰ ਦੇਣੀ ਐ so next year they're going to start making batteries and electric vehicles so it's a very proud achievement for us but I think when you look back ਜਦੋਂ ਤੁਸੀਂ ਕਹਿੰਦੇ ਵੀ ਹੁਣ ਮੈਨੂੰ ਵੀ ਫੋਨ ਆ ਰਹੇ ਵੀ ਆਪਣੇ youth ਵਾਸਤੇ ਕੀ ਕਰ ਰਹੇ ਆ youth ਨੂੰ ਹੋਰ opportunities ਚਾਹੀਦੀ ਆ because ਜ਼ਰੂਰ ਸਾਡੇ youth ਪੜ੍ਹ ਲੈਂਦੇ ਆ but ਜਦੋਂ jobs seek ਕਰਨ ਜਾਂਦੇ ਆ they leave to other cities because we don't have the professional jobs but I think that's no longer the case we're working on that ਜਿੱਦਾਂ ਹੁਣ ਮੈਂ MDA ਦਾ example ਦਿੱਤਾ ਤੁਹਾਨੂੰ it's going to provide over 500 good paying jobs engineering jobs very educated jobs that white collar jobs that people can get but we are also focused on bringing more federal investment to Brampton so I was able to secure the largest
federal investment from the federal government to build a transit facility, Highway 50, Katikatral Road, the transit facility, apni barni, and in that facility will be hundreds of more jobs created. So I think that's what we've done in the previous 6 months to 12 months. And I think gaan to jehda vi focus hega apna is to continue supporting Canadians. Jida hun students, isi gal ਕੀਤੀ ਸੀਗੀ, how do we make education more affordable for students? So jehda Canada students loan hega, we're eliminating the interest for that. We just worked on the bill about a month, 2 months ago. Jehda child care di hegi affordability gal chaldi hai, because child care काफी बहुत सारे families in Brampton East, they pay almost $1,300, $1,400 per child per month जो तुसी daycare sign up कर रहे हैं. So we brought those costs down by 50%. We've given money to the provinces. ਅਸੀਂ ਸੂਬੇਦਾਰ ਨੂੰ ਪੈਸੇ ਦਿੱਤੇ ਹੈਗੇ ਵੀ ਤੁਸੀਂ ਉਹਨਾਂ ਦੀ ਫੀਸਾਂ ਘਟਾਓ, because families ਨੂੰ ਵੀ ਬਹੁਤ ਅਸਰ ਹੋਗਾ ਇਸ ਨਾਲ support ਜੋ ਤੁਸੀਂ affordability ਦੀ ਵੀ ਗੱਲ ਕਰਦੇ ਹਾਂ. So we're able to bring those fees in half. So 50% reduction already ho chuki hai, which is saving the average family roughly $6,000 a year ji. So ਇਹਦੇ ਨਾਲ ਅਸੀਂ ਹੋਰ ਵੀ ਗਾਂ ਤੋਂ ਕਰਨਾ ਚਾਹੁੰਦੇ ਹਾਂ. ਸੈਸ਼ਨ ਹੁਣ ਸਾਡਾ ਸ਼ੁਰੂ ਹੋ ਜਾਣਾ in the next 10-15 days. So I'm very excited to continue working for Canadians ji. ਠੀਕ ਹੈ ਜੀ, ਥੈਂਕ ਯੂ ਸੋ ਮਚ. ਵਿਲ ਵੀ ਗੋ ਟੂ ਇਲੈਕਸ਼ਨ ਦਿਸ ਈਅਰ ਔਰ ਨਾਟ, ਇੱਕ ਵੱਡਾ ਸਵਾਲ ਹੈ. ਬਟ ਐਨੀਵੇ, ਕ੍ਰਿਸਮਸ ਦੇ ਨੇੜੇ ਤੇੜੇ ਕਮਲ ਖਹਿਰਾ ਸਾਡੇ ਦਫ਼ਤਰ ਆਏ ਸੀ, ਮਿਨਿਸਟਰ ਆਫ ਸੀਨੀਅਰਸ. ਸਾਨੂੰ ਹਾਫ ਐਨ ਆਵਰ ਉਹਨਾਂ ਨੇ ਦਿੱਤਾ, ਅਸੀਂ ਬਹੁਤ ਗੱਲਾਂ ਕੀਤੀਆਂ. ਮੈਨੂੰ ਪਤਾ ਤੁਹਾਡਾ ਅਗਲਾ ਹੁਣ ਨੈਕਸਟ ਮੀਟਿੰਗ ਤੁਹਾਡੀ ਹੋਣ ਜਾ ਰਹੀ ਹੈ, ਸੋ ਯੂ ਆਰ ਸ਼ਾਰਟ ਆਫ ਟਾਈਮ, ਬਟ ਵੀ ਵਿਸ਼ ਕਿ ਜਲਦੀ ਮਿਲੀਏ ਔਰ ਬਰੈਂਪਟਨ ਦੇ ਫੈਡਰਲ ਇਸ਼ੂਜ਼ ਆਪਣੇ ਜਿਹੜੇ ਓਟਵਾ ਦੇ ਹੈ ਬਹੁਤ ਸਾਰੇ ਤੁਹਾਡਾ ਡਿਸਕਸ ਕਰਾਂਗੇ. ਐਂਡ ਥੈਂਕ ਯੂ ਸੋ ਮਚ ਸਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਨ ਲਈ. ਬਿਲਕੁਲ ਜੀ, once again happy new year to you and ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ. Thank you so much. ਥੈਂਕ ਯੂ, ਸਤਿ ਸ਼੍ਰੀ ਅਕਾਲ.